उसे सुन रहे हो चावला न्यूज नेटवर्क टोरंटो CNN टोरंटो। हाल चाल पुछिए पाओ जी दा की ठीक ठाक ने। पाओ जी बहुत बहुत स्वागत है, सत श्री अकाल। शुक्रिया जी, मेरे वालों भी आप जी सारे श्रोतिया ते दर्शकां नु सत श्री अकाल जी। सेहता दा की हाल चाल पहलो ये दसो। सेहत चली जांदी इदां जी, बस अजे ठीक नहीं। ठीक नहीं हो रही की गल? मैं कहना दवाइयां तो बड़िया वधिया पंजाब च इंडिया च, फटाफट बंदे नु ठीक कर दिंदियां ने। एक उम्र का तकाजा ते एक जी ये बुखार है ना, ये समझ नहीं। अभी तो मैं जवान हूँ पट्टी साहब, अभी तो मैं जवान हूँ, कोई उम्र उम्र नहीं हुई। मान लेने जी आप। ऑलराइट पट्टी साहब हुण जुड़ चुके ने साडे नाल, तुसी भी अपने विचार या गलबात या कोई भी क्वेश्चन है सांझे करना चाहुंदे हो तो 905-813-1320 ते डायल करके तुसी कॉल इन कर सकदे हो। लोकल नंबर सुनना चाहते हो 647-367-1320, अमेरिका का नंबर 641-741-1919। पट्टी साहब, पंजाब दे प्रति किसाना सिर कर्जा 2.95 लाख, ए देश दे किसाना नालो सब तो ज्यादा, की खबर? जिहड़े पंजाब दे किसान है जी, पंजाब दे किसानां ते बाकी देशां नालों प्रति किसान जिहड़ा वा 2.95 करीब 3 लाख रुपया प्रति किसान कर्जा बनता। ये असीं नहीं कह रहे, ये नबार्ड दी रिपोर्ट जिन्हां ने पूरा सर्वे किया। वह कहिंदे आ वी पंजाब दे जो कमर्शियल बैंक आ ना, ਉਹਨਾਂ ਤੋਂ ਪੰਜਾਬ ਦੇ ਕਿਸਾਨਾਂ ਨੇ 21,42,931 ਤੇ ਜਿਹੜਾ ਲੋਨ ਰਾਸ਼ੀ ਆ, ਮਤਲਬ ਇਹ ਕਿਸਾਨਾਂ ਦੀ ਮਤਲਬ ਗਿਣਤੀ ਆ, 21,42,931 ਤੇ 64 ਬਾਕੀ ਹੈਗਾ ਵਾ ਵੀ 6,46,994.3 ਇਹ ਲੋਨ ਰਾਸ਼ੀ। ਇਹਦੇ ਚ ਕਰਜ ਲੈਣ ਵਾਲੇ ਜਿਹੜੇ ਸਰਕਾਰੀ ਬੈਂਕਾਂ ਤੋਂ ਉਹ 50,635 ਆ ਤੇ ਇਹਦੀ ਲੋਨ ਰਾਸ਼ੀ 1,130.13 ਵਾ ਜੀ। ਜਿਹੜੇ ਸਾਡੇ ਰੀਜਨਲ ਬੈਂਕ ਨੇ ਉਹਨਾਂ ਕੋਲੋਂ 2,99,097 ਜਿਹੜੇ ਕਰਜ ਕਿਸਾਨ ਲੈਣ ਵਾਲੇ ਨੇ ਤੇ ਲੋਨ ਰਾਸ਼ੀ ਹੈਗੀ ਆ 7,549.46 ਤੇ ਕੁੱਲ ਕਰਜ਼ਦਾਰ ਜਿਹੜੇ ਕਿਸਾਨ ਨੇ ਉਹਨਾਂ ਨੇ 24,92,663 ਨੇ ਤੇ ਇਹਨਾਂ ਦੇ ਵਿੱਚੋਂ 73 ਲੱਖ, ਇਹਦੇ ਵਿੱਚ 7 ਲੱਖ, ਇਹਦੇ ਵਿੱਚੋਂ 77,673.62 ਇਹ ਲੋਨ ਰਾਸ਼ੀ ਹੈ ਇਹਨਾਂ ਦੀ। ਹੁਣ ਇਹਨਾਂ ਦੇ ਹਿਸਾਬ ਨਾਲ ਜੇ ਆਪਾਂ ਇਲਾਜ ਹਿਸਾਬ ਲਾਈਏ ਤੇ 24,92,600 ਕਿਸਾਨਾਂ ਦੇ ਉੱਤੇ ਪੂਰਾ ਸਰਕਾਰੀ ਬੈਂਕ ਲਾ ਲਓ, ਖੇਤਰੀ ਬੈਂਕ ਲਾ ਲਓ, 73,673 ਕਰੋੜ ਰੁਪਏ ਦਾ ਕਰਜ਼ਾ ਇਹਨਾਂ ਦੇ ਵਿੱਚੋਂ। ਜੇ ਨਿੱਜੀ ਆਪਾਂ ਲੈਂਦੇ ਹਾਂ ਜਿਹੜੇ ਸਾਡੇ ਆੜ੍ਹਤੀਏ ਨੇ ਉਹਨਾਂ ਕੋਲ ਲੈਂਦੇ ਹਾਂ, ਜੇ ਹੋਰ ਕਿਸੇ ਤੋਂ ਲੈਂਦੇ ਹਾਂ ਤੇ ਉਹ ਕਰਜ਼ਾ ਸ਼ਾਮਿਲ ਨਹੀਂ, ਉਹ ਕਰਜ਼ਾ ਸ਼ਾਮਿਲ ਨਾ ਹੋਣ ਕਰਕੇ ਜਿਹੜਾ ਵਾ ਉਹ ਜੇ ਸਾਰੀ ਪਾਵਾ ਐਵਰੇਜ ਕੱਢ ਲਈਏ ਤੇ ਉਹਦੇ ਲੱਖ ਨੇ ਅੱਜ ਦੀ ਡੇਟ ਵਿੱਚ ਪੰਜਾਬ ਦਾ ਕਿਸਾਨ 1,00,00,000 ਕਰੋੜ ਦਾ ਕਰਜ਼ਾਈ ਆ। ਇਹਦੇ ਮੁਕਾਬਲੇ ਗੁਜਰਾਤ ਦੂਸਰੇ ਨੰਬਰ ਤੇ, ਗੁਜਰਾਤ ਆ ਜਿਹਦੇ ਜਿਹੜੇ ਉਹਨਾਂ ਦੇ ਕੋਲੇ ਜਿਹੜੇ ਕਿਸਾਨ ਆ ਉਹਨਾਂ ਦਾ ਕਰਜ਼ਾ ਹੈਗਾ ਵਾ 2.28 ਲੱਖ ਪ੍ਰਤੀ ਕਿਸਾਨ ਜਿਹੜਾ ਕਰਜ਼ਾ ਬਣਦਾ ਉਹਨਾਂ ਦਾ। ਇਹਨਾਂ ਦੀ ਜਿਹੜੀ ਤੀਸਰੇ ਨੰਬਰ ਤੇ ਆ ਜੀ ਆਪਾਂ, ਉਹ ਹਰਿਆਣਾ ਆਉਂਦਾ ਵਾ, ਉਹਦਾ 2,11,000 ਰੁਪਇਆ ਇੱਕ ਕਿਸਾਨ ਦਾ ਕਰਜ਼ਾ ਬਣਦਾ, ਪ੍ਰਤੀ ਕਿਸਾਨ ਬਣਦਾ ਵਾ। ਤੇ ਹਿਮਾਚਲ ਚੌਥੇ ਨੰਬਰ ਤੇ ਆਉਂਦਾ ਜਿਹਦਾ 1,78,000 ਰੁਪਏ ਬਣਦਾ, ਤੇ ਆਂਧਰਾ ਜਿਹੜਾ ਵਾ ਉਹ 5ਵੇਂ ਨੰਬਰ ਤੇ ਆਉਂਦਾ ਜਿਹਦਾ 1,72,000 ਰੁਪਏ ਜਿਹੜਾ ਵਾ ਉਹ ਜਿਹੜਾ ਕਰਜ਼ਾ ਪ੍ਰਤੀ ਕਿਸਾਨ ਕਰਜ਼ਾ ਵਾ। ਹੁਣ ਜਿਹੜੇ ਸਾਡੇ ਬੁੱਧੀ ਵਰਗ ਦੇ ਲੋਕ ਨੇ ਜਿਹਨੂੰ ਸਿਆਸੀ ਪੰਡਿਤ ਕਹਿੰਦੇ ਆਮ ਤੌਰ ਤੇ, ਉਹ ਕਹਿੰਦੇ ਨੇ ਪੰਜਾਬ ਦਾ ਕਿਸਾਨ ਇੱਕ ਮੁੱਖ ਰੂਪ ਦੇ ਵਿੱਚ ਕਰਜ਼ਾ ਆਪਣੀ ਲਾਗਤ ਤੋਂ ਬਣਾ ਦਿੰਦਾ, ਕਰਜ਼ਾ ਲੈ ਕੇ ਆਪਣੀ ਲਾਗਤ ਨੂੰ ਬਣਾ ਦਿੰਦਾ ਵਾ। ਲਾਗਤ ਤੇ ਵੱਧ ਗਈ ਲੇਕਿਨ MSP ਉਹਦੇ ਹਿਸਾਬ ਨਾਲ ਨਹੀਂ ਵਧੀ ਇਹਨਾਂ ਦੀ। ਇਹਨਾਂ ਨੇ ਬਕਾਇਦਾ ਤੌਰ ਤੇ ਇਹ ਵੀ ਕਰ ਲਿਆ ਵੀ ਕਰਜ਼ਾ ਵੀ ਲੈ ਲਿਆ, MSP ਨਾ ਵਧਣ ਕਰਕੇ, ਤੇ ਕਈ ਵਾਰੀ MSP ਤੋਂ ਘੱਟ ਵੀ ਰੇਟ ਮਿਲਦਾ ਤੇ ਆਟੋਮੈਟਿਕਲੀ ਜੇ ਕਰਜ਼ਾ ਵਧਿਆ ਵਾ ਤੇ ਪੇ ਕਿੱਥੋਂ ਕਰਨਾ ਮੁੜ ਕੇ।
ਹੁਣ ਇਸੇ ਕਰਕੇ 11 ਤਰੀਕ ਨੂੰ ਬਕਾਇਦਾ ਤੌਰ ਤੇ ਜਿਹੜੀ ਅਸੀਂ ਕਿਸਾਨਾਂ ਨੇ ਐਲਾਨ ਕੀਤਾ ਸੀ ਵੀ ਅਸੀਂ ਧਰਨੇ ਦਿਆਂਗੇ, ਹਰ ਜ਼ਿਲ੍ਹੇ ਵਿੱਚ ਦਿੱਤਾਂਗੇ, ਸਰਕਾਰ ਦੇ ਖਿਲਾਫ ਦੇਵਾਂਗੇ। ਉਦੋਂ ਪਹਿਲਾਂ 11 ਤਰੀਕ ਨੂੰ ਜਿਹੜੀ ਆ ਇਹ 11 ਨੂੰ ਇਹਨਾਂ ਮੀਟਿੰਗ ਕਾਲ ਕਰਨੀ ਹੈ ਸਰਕਾਰ ਨੇ। ਹੁਣ ਸਰਕਾਰ ਕਿਸਾਨਾਂ ਨੂੰ ਮਿਲਦੀ ਹੈ ਜਾਂ ਨਹੀਂ ਮਿਲਦੀ, ਮਤਲਬ ਮੁੱਖ ਮੰਤਰੀ ਸਾਹਿਬ ਮਿਲਣ ਤੋਂ ਬਹੁਤ ਗੁਰੇਜ ਕਰਦੇ ਜੀ। ਹੁਣ ਕਿਸਾਨ ਆਪਣੀ ਜਗ੍ਹਾ ਸੱਚਿਆ ਵੀ ਸਾਡੀ MSP ਤੁਸੀਂ ਗੱਲ ਨਹੀਂ ਕਰਦੇ। ਸਵਾਮੀਨਾਥਨ ਕਮਿਸ਼ਨ ਜਿਹੜਾ ਬਣਾਇਆ ਸੀਗਾ ਉਹ ਕਿਸਾਨਾਂ ਨੇ ਬਣਾਇਆ, ਸਰਕਾਰ ਨੇ ਬਣਾਇਆ ਸੀਗਾ। ਉਹਨੇ ਕਿਹਾ ਵੀ ਜਿਹੜੀ ਤੁਸੀਂ MSP ਦੇ ਦਿਓ ਇਹਨੂੰ ਡਬਲ ਕਰ ਦਿਓ, ਡਬਲ ਕਰੋਗੇ ਤੇ ਫਿਰ ਜਾ ਕੇ ਕਿਸਾਨਾਂ ਦਾ ਆਪਣਾ ਖਰਚਾ ਤੇ ਘਰ ਪੂਰਾ ਹੁੰਦਾ। ਵੇਖੋ ਸਭ ਤੋਂ ਵੱਡੀ ਗੱਲ ਕੀ ਹੈ, ਕਿਸਾਨ ਦੇ ਪਰਿਵਾਰ ਦੇ ਘਰ ਚਾਰ ਜੀ ਮਿਹਨਤ ਕਰਦੇ ਆ, ਉਹ ਖਰਚੇ ਚ ਨਹੀਂ ਪਾਇਆ ਜਾਂਦਾ। ਜੇ ਖਰਚੇ ਚ ਪਾਇਆ ਜਾਵੇ ਤੇ ਇਹ ਬਕਾਇਦਾ ਤੌਰ ਤੇ 2,95,000 ਦੀ ਬਜਾਏ ਇਹ 3,50,000 ਵੀ ਹੋ ਸਕਦਾ, ਉਹਨੂੰ ਅਸੀਂ ਖਾਤੇ ਚ ਨਹੀਂ ਗਿਣਦੇ ਕਿਸੇ ਚ। ਇਸ ਕਰਕੇ ਜਿਹੜੇ ਕਿਸਾਨ ਨੇ ਉਹ ਦਿਨੋ ਦਿਨ ਕਰਜਾਈ ਹੋ ਰਹੇ, ਸੁਸਾਈਡ ਕਰ ਰਹੇ ਨੇ, ਕਿ ਛੋਟੇ ਕਿਸਾਨਾਂ ਦੀ ਬਹੁਤ ਗਿਣਤੀ ਆ, ਕਰਜ਼ਾ ਲਈ ਜਾਂਦੀ ਹੈ ਪੇ ਵਾਪਸ ਹੁੰਦਾ ਨਹੀਂ ਜੀ, ਫਿਰ ਉਹਨਾਂ ਕੋਲ ਰਸਤਾ ਖੁੰਝ ਰਿਹਾ ਜਾਂਦਾ ਸੁਸਾਈਡ ਕਰਨ ਦਾ ਜੀ। ਲੈਂਦੇ ਪਹਿਲੀ ਕਾਲ ਆਉਂਦੀ ਹੈ 905-813-1320 905-813-1320, ਤੁਸੀਂ ਕਾਲਰਸ ਹੁਣ ਕਾਲ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਪਹਿਲੀ ਕਾਲ, ਸਤਿ ਸ਼੍ਰੀ ਅਕਾਲ ਜੀ। ਤੁਸੀਂ 10 ਮਿੰਟ ਤੇ ਸ਼ੁਰੂ ਕੀਤਾ ਸੀ ਨਾ ਪ੍ਰੋਗਰਾਮ, ਤੇ ਗਲਤੀ ਨਾ 12 ਦੀ 11 ਕਹਿ ਗਏ ਸੀ, ਉਦੋਂ ਵੀ ਮੈਂ ਹਾਜ਼ਰੀ ਕੋਈ ਗੱਲ ਮੈਂ ਆਲੀਵਰ ਤੋਂ ਬੋਲਦਾ ਹਾਂ, ਤੇ ਤੁਹਾਨੂੰ ਤੇ ਪੱਟੀ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਬਈ ਜੇ ਕਰਜ਼ਾ ਲਿਆ ਇਹ ਠੀਕ ਹੈ, ਬਈ ਕੁਛ ਲੋਕ ਤਾਂ ਉਹ ਨੇ ਕੁਛ ਪਰ ਗਿਣਤੀ ਦੇ ਜਿਹੜੇ ਕਰਜ਼ਾ ਲੈ ਕੇ ਜਿਸ ਕੰਮ ਵਾਸਤੇ ਲਿਆ ਉੱਥੇ ਉਸੇ ਚੀਜ਼ ਤੇ ਹੀ ਲਾਉਂਦੇ, ਜਾਣੀ ਖੇਤੀ ਤੇ ਹੀ ਲਾਉਂਦੇ ਆ, ਤੇ ਹੁਣ ਜੇ ਉਹਦਾ ਸਮਝੋ ਵੀ ਪ੍ਰਯੋਗ ਕਿਸੇ ਹੋਰ ਪਾਸੇ ਕੀਤਾ ਜਾਵੇ, ਉਹਦੀ ਵਰਤੋਂ ਕਿਸੇ ਹੋਰ ਪਾਸੇ ਕੀਤੀ ਜਾਵੇ, ਤੇ ਉਹ ਵੀ ਇੱਕ ਫੈਕਟਰ ਹੈ। ਤੇ ਹਾਂ ਜਿਹੜੇ ਖੇਤੀ ਵਾਲੇ ਆ ਉਹਨਾਂ ਹੜ੍ਹ ਦੀ ਮਾਰ ਹੇਠ ਆ ਜਾਣ ਜਾਂ ਗੜੇ ਮਾਰੀ ਜਾਂ ਸੋਕਿਆ ਕਿੰਨਾ ਹੀ ਕੁਛ ਹੈ, ਤੇ ਉਹ ਅਫੈਕਟ ਜ਼ਰੂਰ ਕਰਦਾ, ਉਹ ਸਹੀ ਤਾਂ ਕਰਦੇ ਦੀ ਮਾਰ ਹੇਠ ਉਹ ਲੋਕ ਆਏ ਹੈ। ਅਤੇ ਅਗਲੀ ਗੱਲ ਜਿਹੜਾ ਅੱਜ ਦਾ ਸਵਾਲ ਹੈ ਉਹ ਮੈਂ ਇਹ ਕਰਨਾ ਚਾਹੁੰਦਾ ਵੀ ਅੰਮ੍ਰਿਤਸਰ ਹਵਾਈ ਅੱਡੇ ਦੀ ਤਾਂ ਸੋਰੀ ਬੱਸ ਸਟੈਂਡ ਦੀ ਕਿੰਨੀ ਬੁਰੀ ਹਾਲਤ ਹੈ, ਉਹ ਅੱਜ TV ਸਟੇਸ਼ਨਾਂ ਤੇ ਰੇਡੀਓ ਤੇ ਬੜੀ ਉਹਦੀ ਚਰਚਾ ਹੋਈ ਹੈ, ਉਹਦੇ ਬਾਰੇ ਵੀ ਦੱਸਿਓ ਵੀ ਉਹਦਾ ਜ਼ਿੰਮੇਵਾਰ ਕੌਣ ਹੈ। ਬਹੁਤ ਬਹੁਤ ਧੰਨਵਾਦ ਜੀ ਭੱਟੀ ਸਾਹਿਬ। ਕੀ ਹੋਇਆ ਜੀ ਅੰਮ੍ਰਿਤਸਰ ਦੇ ਬੱਸ ਸਟੈਂਡ ਨੂੰ? ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਦੱਸ ਦਿਆਂ ਵੀ ਬੱਸ ਸਟੈਂਡ ਜਿਹੜਾ ਵਾ ਇੱਕ ਵਾਰੀ ਬਾਹਰ ਲਿਜਾਣ ਦੀ ਗੱਲ ਕੀਤੀ ਤੇ ਨਰਿੰਦਰਜੀਤ ਸਿੰਘ DC ਹੁੰਦੇ ਸੀ ਅੰਮ੍ਰਿਤਸਰ, ਉਹਨਾਂ ਨੇ ਕਿਹਾ ਬਾਹਰ ਲਿਜਾਣ ਦੀ ਗੱਲ ਕੋਈ ਨੀ, ਲਿਜਾ ਸਕਦੇ ਅਸੀਂ, ਵੱਡਾ ਬਣਾ ਸਕਦੇ ਹਾਂ, ਵਧੀਆ ਬਣਾ ਸਕਦੇ, ਲੇਕਿਨ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਬੱਸ ਸਟੈਂਡ ਅੰਦਰ ਰੱਖਣਾ ਸਾਡੇ ਵਾਸਤੇ ਬਹੁਤ ਜ਼ਰੂਰੀ। ਜਿਹੜੀ ਗੱਲ ਤੁਸੀਂ ਹਾਲਤ ਦੀ ਮੰਦੀ ਕੀਤੀ ਹੈ ਵੀ ਜੇ ਅੱਜ ਤੋਂ 40 ਸਾਲ ਪਹਿਲਾਂ ਇਹ ਬੱਸ ਸਟੈਂਡ ਬਣਿਆ ਸੀਗਾ ਤੇ ਉਦੋਂ ਦੀ ਟ੍ਰੈਫਿਕ ਤੇ ਹੁਣ ਦੀ ਟ੍ਰੈਫਿਕ ਚ ਜ਼ਮੀਨ ਅਸਮਾਨ ਦਾ ਫਰਕ, ਜਿਹੜੇ ਇੱਕ ਸ਼ੈਡ ਤੋਂ ਦਿਹਾੜੀ ਦੇ ਵਿੱਚ 50 ਬੱਸਾਂ ਚੱਲਦੀਆਂ 150 ਬੱਸ ਚੱਲਦੀ, ਰਸ਼ ਵੀ ਹੋਣਾ ਸੀ, ਰਿਪੇਅਰ ਵੀ ਹੈ ਨੀ, ਕਈ ਬਿਲਡਿੰਗ ਉੱਥੇ ਡਿੱਗ ਰਹੀਆਂ ਨੇ, ਰਿਪੇਅਰ ਦੇਖਣੋ ਟੋਏ ਪਏ ਨੇ ਸੜਕਾਂ ਦੇ ਹਾਲ। ਤੁਹਾਡੀ ਗੱਲ ਮਾੜੀ, ਤੁਹਾਡੀ ਗੱਲ ਬਿਲਕੁਲ ਠੀਕ ਆ, ਲੇਕਿਨ ਸਰਕਾਰਾਂ ਗੱਲਾਂ ਬਹੁਤੀਆਂ ਕਰਦੀਆਂ ਕੰਮ ਘੱਟ ਕਰਦੀਆਂ। ਜਿਹੜੀ ਸਰਕਾਰ ਜਿਹੜੀ ਆ 3,00,000 ਕਰੋੜ ਦੀ ਆਪ ਕਰਜ਼ਾਈ ਆ ਤੇ ਫਿਰ ਕਹਿੰਦੀ ਸਾਡੇ ਕੋਲ ਪੈਸੇ ਬਹੁਤ ਹੈਗੇ ਆ, ਅਸੀਂ ਸਾਰੇ ਕੰਮ ਕਰਾਂਗੇ, ਤੇ ਅੱਜ ਤੱਕ 18 ਮਹੀਨਿਆਂ ਚ ਇੱਕ ਕੰਮ ਸਰਕਾਰ ਜਿਹੜੀ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਅਸੀਂ ਆਹ ਕੀਤਾ ਸਿਵਾਏ ਇੱਕ ਬਿਜਲੀ ਫ੍ਰੀ ਦੇਣ, ਕੋਈ ਕੰਮ ਇੱਕ ਦੱਸ ਦੇਵੇ। ਇਸ ਕਰਕੇ ਖਾਲਸਾ ਜੀ ਤੁਸੀਂ ਬਿਲਕੁਲ ਠੀਕ ਹੋ, ਬੱਸ ਸਟੈਂਡ ਦੀ ਹਾਲਤ ਮਾੜੀ ਆ, ਟ੍ਰੈਫਿਕ ਬਹੁਤ ਵੱਧ ਚੁੱਕੀ ਆ, ਤੁਸੀਂ ਤਾਰਾਂ ਵਾਲੇ ਪੁਲ ਤੋਂ ਜੇ ਕਿਤੇ ਸ਼ਹਿਰ ਦੇ ਵਿੱਚ ਆਉਣਾ ਹੋਵੇ ਤੁਹਾਨੂੰ 1/2 ਘੰਟਾ ਲੱਗ ਜਾਂਦਾ, ਤੇ ਉੱਥੋਂ 1/2 ਘੰਟੇ ਚ ਬੰਦਾ ਬਿਆਸ ਪਹੁੰਚ ਜਾਂਦਾ। ਬਿਲਕੁਲ ਸਹੀ ਗੱਲ ਹੈ ਜੀ, ਇਸ ਕਰਕੇ ਜਿਹੜਾ ਹਾਲਤ ਮਾੜੀ ਰਹਿਣੀ ਸਰਕਾਰਾਂ ਦਾ ਖਿਆਲ ਨਹੀਂ,
ਸਰਕਾਰਾਂ ਨੰਗ ਧੜੰਗ ਹੋਈਆਂ ਪਈਆਂ ਟੋਟਲੀ ਜੋ ਮਰਜ਼ੀ ਭਗਵੰਤ ਮਾਨ ਕਹੀ ਜਾਵੇ। ਅੱਜ ਦੀ ਡੇਟ ਦੇ ਵਿੱਚ ਕਿਸਾਨਾਂ ਨੂੰ ਤੁਸੀਂ 6800 ਰੁਪਇਆ ਖਰਾਬਾ ਦੇਣ ਦੀ ਗੱਲ ਕਰਦੇ ਹੋ, ਕੋਈ ਗੱਲ ਬਣਦੀ? ਪਟਵਾਰੀਆਂ ਨੂੰ ਕਹਿ ਦਿੱਤਾ ਗਿਆ ਵੀ ਭਾਈ ਤੁਸੀਂ 35% ਤੋਂ ਵੱਧ ਕਿਸੇ ਦਾ ਖਰਾਬਾ ਨਹੀਂ ਲਿਖਣਾ, ਕੋਈ 35% ਤੱਕ ਖਰਾਬਾ ਸਿਰਫ 6800 ਦੇਣਾ ਪਊਗਾ, ਤੇ ਜੇ ਉਸ ਤੋਂ ਬਾਅਦ ਵਧੂਗਾ ਤੇ ਫਿਰ ਜ਼ਿਆਦਾ ਦੇਣਾ ਪਊਗਾ, ਤੇ ਜਿਹਦਾ 70% ਤੋਂ ਵੱਧ ਕਜ਼ਾਦਾ ਹੁੰਦਾ ਉਹਨੂੰ ਪੂਰਾ 15,000 ਰੁਪਏ ਦੇਣਾ ਪਊ। ਲੇਕਿਨ ਇੱਕ ਵਿਅਕਤੀ ਨੂੰ ਵੀ 15,000 ਨਹੀਂ ਮਿਲਣਾ, ਕਿਉਂਕਿ ਜਿਹੜੇ ਹਾਲਾਤ ਨੇ ਉਹ ਕਹਿੰਦੇ ਵੀ ਤੁਹਾਡੀ ਫਸਲ ਤੇ ਬਰਬਾਦ ਹੋਈ ਨੀ, ਤੁਸੀਂ ਆਪਣੀ ਜਿਹੜੀ ਸੀ ਝੋਨਾ ਲਾਇਆ, ਝੋਨਾ ਲਾਉਣ ਤੋਂ ਬਾਅਦ ਫਲਾ ਡਾ ਗਿਆ ਤੇ ਹੋ ਗਿਆ, ਇਹਨਾਂ ਤੁਹਾਡਾ ਨੁਕਸਾਨ ਜ਼ਰੂਰ, ਬਾਕੀ ਕੋਈ ਨਹੀਂ। ਲੇਕਿਨ ਉਹਨਾਂ ਨੇ ਇਹ ਨੀ ਪਤਾ ਫਲੱਡ ਤੋਂ ਬਾਅਦ 8 ਸਾਲ ਦੇ ਬੱਚੇ ਨੇ ਲਾਈਵ ਹੋ ਕੇ ਇੱਕ ਕਿਹਾ ਵੀ ਸਾਡੇ ਕੋਲੇ ਸਿਰਫ 3 ਏਕੜ ਜ਼ਮੀਨ ਆ, ਮੇਰੇ ਫਾਦਰ ਬਿਮਾਰ ਰਹਿੰਦੇ ਆ ਤੇ ਅਸੀਂ ਉਹ ਠੇਕੇ ਤੇ ਦੇਖ ਕੇ ਤੇ ਆਪਣਾ ਗੁਜ਼ਾਰਾ ਕਰਦੇ, ਤੇ ਸਾਡੀ ਜ਼ਮੀਨ ਦੇ ਵਿੱਚ 6-6 ਫੁੱਟ ਗਾਰ ਤੇ ਬਕਾਇਦਾ ਤੌਰ ਤੇ ਰੇਤ ਚੜ ਗਈ ਹੈ ਤੇ ਸਾਡੀ ਮਦਦ ਕੀਤੀ ਜਾ। ਤੇ ਪੰਜਾਬ ਦੇ ਲੋਕ ਇਸ ਗੱਲ ਤੋਂ ਬੜੇ ਫਰਾਖ ਦਿਲ ਨੇ, ਖੁੱਲੇ ਦਿਲ ਵਾਲੇ ਨੇ। ਪੰਜਾਬ ਨੀ, ਹਰਿਆਣੇ ਤੋਂ ਵੀ ਟਰੈਕਟਰ ਆ ਗਏ, ਪੰਜਾਬ ਤੋਂ ਵੀ ਟਰੈਕਟਰ ਚਲੇ ਗਏ। ਉਹ 3 ਏਕੜ ਜ਼ਮੀਨ ਉਹ ਕਿਸਾਨ ਦੀ ਖਾਲੀ ਕੀਤੀ, ਲੈ ਵੀ ਕਾਕਾ ਹੁਣ ਤੁਸੀਂ ਆਪਣਾ ਠੇਕੇ ਦੇ ਦਿਓ ਤੇ ਆਪਣਾ ਕੰਮ ਚਲਾਓ। ਹੁਣ ਸਰਕਾਰ ਨੂੰ ਇਹ ਨੀ ਪਤਾ ਕਿ ਉੱਤੇ ਖਰਚਾ ਕਿੰਨਾ ਆਇਆ, ਸਰਕਾਰ ਸਿਰਫ ਇੱਕੋ ਹੀ ਵੇਖਦੀ ਆ ਵੀ ਅਸੀਂ ਸਿਰਫ ਤੇ ਸਿਰਫ ਬਕਾਇਦਾ ਤੌਰ ਤੇ ਇਹਨਾਂ ਨੇ ਝੋਨਾ ਲਾਇਆ ਸੀ ਉਹ ਰੁੜ ਗਿਆ, ਬਾਕੀ ਕੋਈ ਨੁਕਸਾਨ ਨੀ ਇਹਨਾਂ ਹੋਇਆ, ਕੋਈ ਫਸਲ ਬਰਬਾਦ ਨੀ ਇਹਨਾਂ ਦੀ ਹੋਈ। ਇਸ ਕਰਕੇ ਜਿਹੜੀ ਗੱਲ ਖਾਲਸਾ ਜੀ ਤੁਸੀਂ ਕਰਦੇ ਹੋ, ਸਰਕਾਰ ਦੇ ਪੱਲੇ ਕੁਛ ਨੀ ਤੇ ਉਹ ਬਾਸਟਣ ਕਿੱਥੋਂ ਬਣਾ ਦੂ ਜੀ। 905-813-1320 ਅਗਲਾ ਸਵਾਲ ਤੁਹਾਡਾ ਪ੍ਰੰਤੂ ਭੱਟੀ ਸਾਹਿਬ। ਸਾਬਕਾ ਰਾਜ ਸਭਾ ਮੈਂਬਰ ਤਰਲੋਚਨ ਸਿੰਘ ਨੇ ਕਿਹਾ ਕਿ ਮਹਾਤਮਾ ਗਾਂਧੀ ਦੇ ਕਤਲ ਕੇਸ ਵਿੱਚ ਸਾਵਰਕਰ ਦੇ ਹੱਕ ਵਿੱਚ ਮਹਿਰੂਮ ਸ਼੍ਰੋਮਣੀ ਕਮੇਟੀ ਪ੍ਰਧਾਨ ਮਾਸਟਰ ਤਾਰਾ ਸਿੰਘ ਨੇ ਖੜੇ ਕੀਤੇ ਸਨ ਵਕੀਲ, ਤੇ ਉਧਰੋਂ ਬੀਬੀ ਕਿਰਨਜੀਤ ਕੌਰ ਨੇ ਕਿਹਾ ਕਿ ਇਹ ਬਲੰਡਰ ਝੂਠ, ਕੀ ਖ਼ਬਰ? ਮਾਸਟਰ ਤਾਰਾ ਸਿੰਘ ਬੇਸਿਕਲੀ ਹਿੰਦੂ ਪਰਿਵਾਰ ਚ ਪੈਦਾ ਹੋਏ ਤੇ ਇਹਨਾਂ ਦਾ ਕਾਂਦੜ ਨਾਂ ਸੀ ਨਾਨਕ ਚੰਦ ਸੀ। ਹਿੰਦੂ ਪਰਿਵਾਰ ਤੋਂ ਇਹ ਸਿੱਖ ਸੱਜੇ ਸੀ, ਸਿੱਖ ਸੱਜਣ ਤੋਂ ਬਾਅਦ ਇਹਨਾਂ ਨੇ ਸਿੱਖ ਸਿਆਸਤ ਦੇ ਵਿੱਚ ਸਿੱਖ ਧਰਮ ਦੇ ਵਿੱਚ ਬਹੁਤ ਸਾਰਾ ਕੰਮ ਤੇ ਮਾਸਟਰ ਤਾਰਾ ਸਿੰਘ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਉਹਨਾਂ ਨੇ ਉਹ ਕੰਮ ਕੋਈ ਨੀ ਕੀਤਾ ਜਿਹਦੇ ਨਾਲ ਕੋਈ ਸਿੱਖ ਪੰਥ ਨੂੰ ਕੋਈ ਆਂਚ ਆਉਂਦੀ ਹੋ। ਹੁਣ ਅੱਗ ਤੇ ਪਾਣੀ ਦਾ ਮੇਲ ਕਿਵੇਂ ਹੋ ਸਕਦਾ? ਜਿਹੜੇ ਤਰਲੋਚਨ ਸਿੰਘ ਹੋਰੀ ਕਹਿੰਦੇ ਆ ਵੀ ਸਾਡੇ ਖਾਲਸਿਆਂ ਨੇ ਆਜ਼ਾਦੀ ਤੋਂ ਪਹਿਲਾਂ ਲੜਨ ਵਾਸਤੇ ਅੰਗਰੇਜ਼ਾਂ ਨੇ ਅਕਾਲ ਸਹਾਇਕ ਫੌਜ ਬਣਾਈ ਸੀ ਤੇ ਅਕਾਲ ਸਹਾਇਕ ਫੌਜ ਜਿਹੜੀ ਸੀ ਉਹਦਾ ਨਾਤਾ ਜਿਹੜਾ ਸੀ ਉਹ ਆਰ ਐਸ ਨਾਲ ਸੀ, ਉਹ ਇਕੱਠੇ ਲੜਦੇ ਸੀ ਤੇ ਮਾਸਟਰ ਸਾਨੂੰ ਇਹ ਸਰਦਾਰ ਤਰਲੋਚਨ ਸਿੰਘ ਦੱਸ ਸਕਦੇ ਆ ਅਕਾਲ ਸਹਾਇਕ ਤੇ ਆਜ਼ਾਦੀ ਵਾਸਤੇ ਲੜਦੀ ਸੀ ਤੇ ਜਿਹੜੇ ਆਰ ਐਸ ਐਸ ਵਾਲੇ ਉਹ ਤੇ ਅੰਗਰੇਜ਼ਾਂ ਵਾਸਤੇ ਲੜਦੇ ਸੀਗੇ, ਉਹ ਤਾਂ ਅੰਗਰੇਜ਼ ਪਰਸ ਸੀਗੇ, ਉਹਨਾਂ ਦੇ ਬਕਾਇਦਾ ਆਜ਼ਾਦੀ ਵਾਸਤੇ ਜੰਗ ਲੜੀ ਕੋਈ ਨੀ ਤੇ ਫਿਰ ਅੱਗ ਤੇ ਪਾਣੀ ਇਕੱਠਾ ਕਿਵੇਂ ਹੋ ਸਕਦਾ? ਹੁਣ ਅਗਲੀ ਗੱਲ ਇਹ ਕੀ ਕਰਦੇ? ਇਹ ਕਹਿੰਦੇ ਪੰਜ ਪਿਆਰੇ ਜਿਹੜੇ ਹਿੰਦੂ ਸਨ, ਲੇਕਿਨ ਜੇ ਤੁਸੀਂ ਰਿਕਾਰਡ ਕੱਢ ਕੇ ਵੇਖੋ ਤੇ ਉਹ ਆਪਣੇ ਜਿਹੜੇ ਸੀ ਪੀੜ੍ਹੀ ਦਰ ਪੀੜ੍ਹੀ ਜਿਹੜੇ ਪਿੱਛੋਂ ਤੋਂ ਜਿਹੜੇ ਸੀ ਗੁਰੂ ਨਾਨਕ ਦੇਵ ਦੇ ਸਿੱਖ ਸਨ, ਗੁਰੂ ਨਾਨਕ ਦੇਵ ਦੇ ਸਿੱਖ ਸਨ ਤੇ ਇਸ ਕਰਕੇ ਸਿੱਖ ਵਿਚਾਰਧਾਰਾ ਨਾਲ ਸਹਿਮਤ ਸਨ, ਜਿਹਦੇ ਕਰਕੇ ਉਹ ਆਨੰਦਪੁਰ ਸਾਹਿਬ ਮੱਥਾ ਟੇਕਣ ਜਾਂਦੇ ਹਨ। ਤੀਸਰੀ ਚੀਜ਼, ਹੁਣ ਤਰਲੋਚਨ ਸਿੰਘ ਨੇ ਕਿੱਥੋਂ ਲਿਆ ਇਹ ਨੀ ਪਤਾ, ਉਹ ਇਹ ਗੱਲ ਕਹਿੰਦਾ ਵੀ ਜਦੋਂ ਮਹਾਤਮਾ ਗਾਂਧੀ ਦਾ ਕਤਲ ਹੁੰਦਾ ਆਜ਼ਾਦੀ ਤੋਂ ਬਾਅਦ ਨੱਥੂ ਰਾਮ ਗੌਡਸੇ ਉਹਦੇ ਫੜੇ ਜਾਣੇ ਸੀਗੇ, ਲੇਕਿਨ ਸਾਜਿਸ਼ ਦੇ ਵਿੱਚ ਸਾਵਕਰ ਦਾ ਨਾਮ ਹੀ ਆ ਗਿਆ ਤੇ ਇਹਦੀ ਸੁਣਵਾਈ ਬਕਾਇਦਾ ਤੌਰ ਤੇ ਲਾਲ ਕਿਲ੍ਹੇ ਵਿੱਚ ਹੁੰਦੀ ਸੀਗੀ ਤੇ ਮਾਸਟਰ ਤਾਰਾ ਸਿੰਘ ਜੀ ਜਿਹੜੇ ਸਾਵਕਰ ਦੇ ਹੱਕ ਚ ਜਿਹੜੇ ਸਾਹਮਣੇ ਆਏ ਇਹਨਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਸੀ ਵਕੀਲ ਕੀਤੇ ਜਿਹਨਾਂ ਨੇ ਕੇਸ ਲੜਿਆ ਉਹਨਾਂ ਦਾ, ਸਾਵਕਰ ਤੇ ਮਾਸਟਰ ਤਾਰਾ ਸਿੰਘ। ਮਾਸਟਰ ਤਾਰਾ ਸਿੰਘ ਪਹਿਲਾ ਵਿਅਕਤੀ ਸੀ ਆਜ਼ਾਦੀ ਤੋਂ ਬਾਅਦ ਜੇ ਕਿਤੇ ਆਜ਼ਾਦ ਭਾਰਤ ਦੇ ਵਿੱਚ ਵਿਅਕਤੀ ਨੂੰ ਜੇਲ੍ਹ ਸੁੱਟਿਆ ਗਿਆ ਉਹ ਮਾਸਟਰ ਤਾਰਾ ਸਿੰਘ। ਉਹ ਪੰਥਕ ਕੰਮਾਂ ਵਾਸਤੇ ਸੀ, ਉਹ ਲੋਕ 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 ਹਿੱਤਾਂ ਵਾਸਤੇ ਸੀ ਕੰਮ ਕਰਦੇ,
ਜਿਹੜਾ ਦਿੱਲੀ ਜਾ ਰਹੇ ਸੀਗੇ ਨਰੇਲਾ ਸਟੇਸ਼ਨ ਦੇ ਉੱਤੇ ਗੱਡੀ ਰੋਕ ਕੇ ਬਕਾਇਦਾ ਤੌਰ ਤੇ ਮਾਸਟਰ ਨੂੰ ਲਾ ਕੇ ਤੇ ਜੇਲ੍ਹ ਭੇਜ ਦਿੱਤਾ। ਹੁਣ ਤਰਲੋਚਨ ਸਿੰਘ ਹੋਰੀ ਕੁਝ ਹੋਰ ਕਹੀ ਜਾਂਦੇ ਆ। ਤਰਲੋਚਨ ਸਿੰਘ ਕਹਿੰਦੇ ਸਾਵਕਰ ਦੇ ਵਾਸਤੇ ਤੇ ਇਹਨਾਂ ਨੇ ਵਕੀਲ ਕੀਤੇ ਸੀ, ਜਦੋਂ ਕਿ ਸਾਵਕਰ ਦੀ ਤੇ ਮਾਸਟਰ ਤਾਰਾ ਸਿੰਘ ਦੀ ਆਪਸ ਵਿੱਚ ਬਣਦੀ ਨਹੀਂ। ਤਰਲੋਚਨ ਸਿੰਘ ਕਹਿੰਦੇ ਜੀ ਉਸ ਟਾਈਮ ਦੀ ਫਲਾਣੀ ਅਖਬਾਰ ਚ ਆਇਆ ਉਹ ਪੜਿਆ ਜਾ ਸਕਦਾ, ਉਹ ਕਹਿੰਦੇ ਵਿਖਾਓ ਕਿੱਥੇ ਆ, ਵਿਖਾਉਣਾ ਕਿੱਥੋਂ, ਵੇਖ ਲਓ ਤੁਸੀਂ ਜਮਾ ਕੇ। ਇੱਕ ਪ੍ਰਭਾਤ ਅਖਬਾਰ ਨਿਕਲਦਾ ਸੀ ਉਦੋਂ ਤੇ ਮਾਸਟਰ ਤਾਰਾ ਸਿੰਘ ਜਿਹੜੀ ਵੀ ਘਟਨਾ ਦਾ ਜ਼ਿਕਰ ਕਰਦੇ ਸੀ ਉਹ ਪ੍ਰਭਾਤ ਅਖਬਾਰ ਚ ਉਸ ਵੇਲੇ ਲਿਖਦੇ ਨੇ ਜੀ, ਤੇ ਪ੍ਰਭਾਤ ਅਖਬਾਰ ਦੇ ਵਿੱਚ ਇਸ ਮਾਮਲੇ ਪ੍ਰਤੀ ਕਿਤੇ ਵੀ ਕੋਈ ਜ਼ਿਕਰ ਨਹੀਂ। ਇਸ ਕਰਕੇ ਸਰਦਾਰ ਤਰਲੋਚਨ ਸਿੰਘ ਨੇ ਜੇ ਕੋਈ ਆਪਣਾ ਕੋਈ ਫਾਇਦਾ ਲੈਣਾ ਵਾ ਬੀਜੇਪੀ ਤੋਂ ਜੀ ਸਦਕੇ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਸਾਰੀ ਉਮਰ ਉਹ ਕਾਂਗਰਸ ਦਾ ਜਿਹੜਾ ਸੀ ਵਰਕਰ ਰਿਹਾ, ਨੁਮਾਇੰਦਾ ਰਿਹਾ, ਡੀ ਪੀ ਆਰ ਓ ਭਰਤੀ ਹੋਇਆ ਤੇ ਭਰਤੀ ਹੋਣ ਤੋਂ ਬਾਅਦ ਜਿਹੜਾ ਸੀ ਉਹ ਮੁੱਖ ਮੰਤਰੀ ਦੇ ਨੇੜੇ ਚਲੇ ਗਿਆ, ਮੁੱਖ ਮੰਤਰੀ ਤੋਂ ਬਾਅਦ ਜਦੋਂ ਹੋਮ ਮਿਨਿਸਟਰ ਬਣੇ ਗਿਆਨੀ ਜੈਲ ਚ ਉਹਨਾਂ ਕੋਲ ਚਲੇ ਗਿਆ, ਉਦੋਂ ਬਾਅਦ ਰਾਸ਼ਟਰਪਤੀ ਬਣੇ ਤੇ ਉਹਨਾਂ ਕੋਲ ਚਲੇ। ਮੈਂ ਇੱਕ ਵਾਰੀ ਕਿਹਾ ਸੀ, ਮੈਂ ਕਿਹਾ ਤੁਸੀਂ ਬਾਰ ਬਾਰ ਕਹਿੰਦੇ ਹੋ ਵੀ ਮੇਰੇ ਨਾਲ ਇਹ ਸਮਝੌਤਾ ਹੋਇਆ ਸੀ ਵੀ ਤੇਰੇ ਪੁੱਛਿਆ ਤੋਂ ਬਗੈਰ ਕਿਤੇ ਵੀ ਕਾਗਜ਼ ਤੇ ਮੈਂ ਸਾਈਨ ਨਹੀਂ ਕਰੂੰਗਾ ਜਦੋਂ ਰਾਸ਼ਟਰਪਤੀ ਬਣਦੇ ਨੇ, ਬਕਾਇਦਾ ਤੌਰ ਤੇ ਗਿਆਨੀ ਜੈਲ ਚ। ਤੇ ਜੇ ਇਹ ਗੱਲ ਸਹੀ ਆ ਤੇ ਫਿਰ ਤੁਸੀਂ ਉਹਨਾਂ ਨੂੰ ਇਹ ਰਾਏ ਕਿਉਂ ਨਹੀਂ ਦਿੱਤੀ ਵੀ ਜਦੋਂ ਸਿੱਖ ਨਵੰਬਰ ਦੇ ਵਿੱਚ ਮਾਰੇ ਜਾ ਰਹੇ ਸੀ, ਕਤਲ ਹੋ ਰਹੇ ਸੀਗੇ, ਉਹਨਾਂ ਨੂੰ ਕਹਿੰਦੇ ਤੁਸੀਂ ਤਿੰਨ ਸੈਨਾਵਾਂ ਦੇ ਮੁਖੀ ਲਾ ਦਿਓ ਆਰਮੀ ਇੱਥੇ, ਕੀ ਹੋਊਗਾ, ਵੱਧ ਤੋਂ ਵੱਧ ਰਾਸ਼ਟਰੀ ਫਤਿਹ ਚੱਲ ਜੂਗੀ, ਇਹਦੇ ਵੱਧ ਕੁਛ ਨਹੀਂ ਸੁਣਾਉਣਾ। ਲੇਕਿਨ ਤੁਸੀਂ ਸਲਾਹ ਦਿੱਤੀ, ਕਹਿੰਦਾ ਜੀ ਵੇਖੋ ਆ ਖੁਸ਼ੀ ਦਾ ਮੌਕਾ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ, ਮਤਲਬ ਜਵਾਬ ਕੋਈ ਨਹੀਂ ਸੁਵਿਧਾ ਹੈਗਾ। ਹੁਣ ਇਹ ਉਹਨੂੰ ਪਹਿਲਾਂ ਕਾਂਗਰਸ ਚ ਰਹਿ, ਮੁੜ ਕੇ ਇਹ ਬੀਜੇਪੀ ਵੱਲੋਂ ਜਿਹੜੇ ਸੀ ਰਾਜ ਸਭਾ ਚਲੇ ਗਿਆ, ਮੁੜ ਕੇ ਇਹਨਾਂ ਬੀਜੇਪੀ ਦੀਆਂ ਘੋੜੀਆਂ ਗੋਣੀਆਂ ਸੁਰੀ ਕਰਦੀਆਂ ਜਿਹਨੂੰ ਪਹਿਲਾਂ ਗਾਲਾਂ ਕੱਢਦੇ। ਅੱਜ ਵੀ ਇਹ ਬੀਜੇਪੀ ਦੇ ਨਾਲ ਆ ਤੇ ਜਦੋਂ ਕੋਈ ਸਮਾਗਮ ਹੁੰਦਾ ਆਰ ਐਸ ਦਾ ਹੁੰਦਾ ਬੀਜੇਪੀ ਦਾ, ਉੱਥੇ ਸਿੱਖਾਂ ਦਾ ਕੋਈ ਨਾ ਕੋਈ ਵਿਵਾਦਤ ਮੁੱਦਾ ਇਹ ਠਾ ਹੀ ਦਿੰਦੇ। ਜਿਹੜੇ ਬਕਾਇਦਾ ਤੌਰ ਤੇ ਸਾਡੇ ਪਰਮਜੀਤ ਸਿੰਘ ਸਰਨਾ ਸੀ, ਉਹਨਾਂ ਨੇ ਖੁੱਲੀ ਚੁਣੌਤੀ ਦਿੱਤੀ ਆ, ਉਹਨਾਂ ਕਿਹਾ ਸਰਦਾਰ ਤਰਲੋਚਨ ਸਿੰਘ ਜਿਹੜੇ ਮੁੱਦੇ ਤੁਸੀਂ ਉਠਾਏ ਆ ਮੈਂ ਤੁਹਾਡੇ ਨਾਲ ਓਪਨ ਬਹਿਸ ਕਰਨ ਲਈ ਤਿਆਰ ਆ, ਮੈਂ ਤੱਥਾਂ ਦੇ ਆਧਾਰ ਤੇ ਜੇ ਕਿਤਾਬਾਂ ਦੇ ਆਧਾਰ ਤੇ ਤੁਹਾਨੂੰ ਦੱਸੂਗਾ ਵੀ ਮਾਸਟਰ ਤਾਰਾ ਸਿੰਘ ਨੇ ਇਹ ਕੰਮ ਨਹੀਂ ਕੀਤੇ ਜੋ ਤੁਸੀਂ ਕਹਿੰਦੇ ਹੋ। ਲੇਕਿਨ ਕੋਈ ਜਵਾਬ ਨਹੀਂ। ਹੁਣ ਮਾਸਟਰ ਤਾਰਾ ਸਿੰਘ ਜਿਹੜੀ ਦੋਹਤਰੀ ਆ ਕਿਰਨਜੋਤ ਕੌਰ, ਜਿਹੜੀ ਪਿੱਛੇ 25 ਸਾਲ ਤੋਂ 26 ਸਾਲ ਤੋਂ ਐਸ ਜੀ ਪੀ ਸੀ ਮੈਂਬਰ ਆ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਆ ਪੂਰੀ ਦੇ ਪੂਰਾ ਪਰਿਵਾਰ, ਉਹਨੇ ਕਹਿਤਾ ਮੇਰੇ ਨਾਨਾ ਜੀ ਬਾਰੇ ਕੋਈ ਅਧਿਕਾਰ ਨਹੀਂ ਤਰਲੋਚਨ ਸਿੰਘ ਨੂੰ ਸਿੱਧੀਆਂ ਪੁੱਠੀਆਂ ਗੱਲਾਂ ਕਰਨ, ਸਾਹੀ ਪਰਿਵਾਰ ਦੇ ਮੈਂਬਰ ਆ, ਅਸੀਂ ਆਪਣਾ ਮੈਗਜ਼ੀਨ ਕੱਢਦੇ ਸਾਂ, ਜੇ ਕਿਤੇ ਇਸ ਵਿੱਚ ਲਿਖਣਾ ਤਾਂ ਆਪਣੇ ਮੈਗਜ਼ੀਨ ਲਿਖ ਸਕਦੇ ਸੀ। ਜਦੋਂ ਇਹ ਘਟਨਾਵਾਂ ਵਾਪਰੀਆਂ ਨਹੀਂ ਗਈ ਤੇ ਇਹ ਫਿਰ ਬਲੰਡਰ ਝੂਠ ਆ ਤਰਲੋਚਨ ਸਿੰਘ ਦਾ, ਤੇ ਤਰਲੋਚਨ ਸਿੰਘ ਨੇ ਜੇ ਫਾਇਦੇ ਆਪਣੇ ਲੈਣੇ ਆ ਸਰਕਾਰ ਕੋਲੋਂ ਜੀ ਸਦਕੇ ਲਵੇ। ਲੇਕਿਨ ਗੁਰੂ ਪੰਥ ਤੇ ਗੁਰੂ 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 ਪੰਥ ਤੇ ਗੁਰੂ ਗ੍ਰੰਥ ਦੇ ਇਤਿਹਾਸ ਤੋਂ ਵਿਗਾੜ ਕੇ ਉਹਨੂੰ ਕੋਈ ਅਧਿਕਾਰ ਨਹੀਂ ਗਾ ਵੀ ਇਹਦੇ ਵਿੱਚ ਕੋਈ ਬਦਲੀ ਕਰਕੇ ਤੇ ਆਪਣੇ ਫਾਇਦੇ ਲੈਣ ਦੀ ਕੋਸ਼ਿਸ਼ ਕਰੇ ਜਿਹੜੀ ਆ ਬੀਜੇਪੀ ਜੀ। ਸਾਡੇ ਨਾਲ ਦੋ ਕਾਲਰ ਨੇ ਜੀ, ਫਟਾਫਟ ਅਸੀਂ ਲਈਏ ਔਨ ਦੀ ਏਅਰ। ਸਤਿ ਸ਼੍ਰੀ ਅਕਾਲ ਕਾਲਰ। ਤਰਲੋਚਨ ਸਿੰਘ ਦੀ ਗੱਲ ਕਰਦੇ ਸੀਗੇ, ਵੈਸੇ ਇਹ ਬੜੇ ਕਿਸਮਤ ਵਾਲੇ ਬੰਦੇ ਨੇ ਕਿ ਜਿਹੜੀ ਸਰਕਾਰ ਨਾਲ ਹੁਣ ਉਸੇ ਨਾਲ ਤਾਂ ਹੀ ਜਾਂਦੇ ਨੇ, ਭਾਵੇਂ 90 ਸਾਲ ਤੋਂ ਉੱਤੇ ਉਮਰ ਹੋ ਗਈ ਹੈ। ਮੈਂ ਇਹਨਾਂ ਦੀ ਨਾ ਮਤਲਬ ਕਈ ਵੀਡੀਓ ਦੇਖ ਰਿਹਾ ਸੀ ਤੇ ਮੈਂ ਸੋਚਦਾ ਸੀ ਵੀ ਇਹਨਾਂ ਬਾਰੇ ਕੀ ਖਿਆਲ ਕਰੇ ਜਾਂ ਕੀ ਬੋਲੇ। ਤੁਸੀਂ ਅੱਜ ਬੋਲ ਹੀ ਦਿੱਤਾ ਇਹਨਾਂ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਟਰੱਸਟ ਬਣਿਆ ਚੰਡੀਗੜ੍ਹ, ਇਹਦੇ ਬਾਰੇ ਇਹਨਾਂ ਦਾ ਖਿਆਲ ਸੁਣੋ। ਗੁਰੂ ਨਾਨਕ ਦੇਵ ਟਰੱਸਟ ਬਣਿਆ ਦਿੱਲੀ, ਉਹਦੇ ਬਾਰੇ ਸਿਆਣ ਕਰੋ। ਬਲਿਊ ਸਟਾਰ ਹੋਇਆ ਗਿਆਨੀ ਜੈਲ ਸਿੰਘ ਬਾਰੇ ਬੋਲਦਿਆਂ ਨੂੰ ਸੁਣੋ, ਤੇ ਹੁਣ ਤੋਂ ਸਵਰਕਰ ਤੇ ਆਪਣੇ ਮਾਸਟਰ ਤਾਰਾ ਸਿੰਘ ਦੇ ਵਿਰੁੱਧ ਬੋਲਦੇ ਸੁਣੋ ਕਿ ਕੁਛ ਲੋਕਾਂ ਨੇ ਠੇਕਾ ਲਿਆ ਵੀ ਜਿਹੜੀ ਸਰਕਾਰ ਦੇ ਨਾਲ ਹੋਣ ਉਸੇ ਸਰਕਾਰ ਦੀ ਬੋਲੀ ਬੋਲ ਕੇ, ਤੇ ਕਿਸੇ ਨੂੰ ਵੀ ਭਾਵੇਂ ਦੇਸ਼ ਦੀ ਪਰਵਾਹ ਨੀ, ਕੌਮ ਦੀ ਪਰਵਾਹ ਨੀ, ਧਰਮ ਦੀ ਪਰਵਾਹ ਨੀ। ਇਹਦੇ ਬਾਰੇ ਤੁਸੀਂ ਦੱਸੋਗੇ ਪਲੀਜ਼ ਕਿ ਸਾਡੇ ਕਦੋਂ ਰੁਕੇਗਾ ਜੀ। ਬਹੁਤ ਬਹੁਤ ਧੰਨਵਾਦ ਜੀ। ਪਟੇ ਸਾਹਿਬ ਇੱਕ ਸੈਕਿੰਡ, ਆਪਾਂ ਆਹ ਵੀ ਕਾਲ ਲੈ ਲਈਏ, ਫਿਰ ਆਪਾਂ ਦੋਨੋਂ ਸਵਾਲ ਇਕੱਠੇ ਦੇ ਦਾਂਗੇ ਜੀ। ਸਤਿ ਸ਼੍ਰੀ ਅਕਾਲ ਕਾਲਰ। ਉਹ ਪਤੀ ਸਾਹਿਬ ਜਦੋਂ ਕਤਲੇਆਮ ਹੋਇਆ ਸੀ, ਇੱਕ ਕੰਪਨੀ ਸਿੱਖ ਰੈਜੀਮੈਂਟ ਲੱਗੀ ਹੋਈ ਸੀ, ਉਹਦਾ ਜਿਹੜਾ ਕਮਾਂਡਿੰਗ ਅਫਸਰ ਮਤਲਬ ਸੀਗਾ ਉਹ ਇੱਕ ਮੇਜਰ ਸੀ, ਉਹ ਬਾਅਦ ਵਿੱਚ ਅਮਰੀਕਾ ਆ ਗਿਆ, ਉਹ ਇੱਥੇ ਉਹਨੂੰ
मेरे ख्याल की कोमा च पिया रहा थे, उसकी डेथ हुई है। दिल्ली के अंदर तो होर बड़ी फौज सी, फौज के सिपाही हर एक चाहे कुक है चाहे नाई है चाहे ड्राइवर है, हर ट्रेड न ट्रेनिंग दी जा सकती, बड़ी फौज सी, ला सकते सी, जान बुझ के कराया इन्होंने। सानू पता ना आर्मी हैडक्वार्टर च किन्नी फौज बैठी हुई सी, उत्थे ड्राइवरां दी कंपनी सी, बाहरों सिख रेजिमेंट आई हुई सी, इन्हां ने जान के कराया सब कुछ जी। बहुत बहुत धन्यवाद जी बड़ी साहब। बहुत शॉर्ट में जवाब देऊंगा कि जिदन सिख पूरी तरह जागरूक हो गए तो उदो तलोचन सिंह वर्गे इतिहासकार जेड़े आना कटहरे खड़ा होना पे। अजय सिख चुप ने मैनू की हुण असी ते चलो अपनी जिम्मेवारी निभाई, असी गल कीती इहदे उत्ते वी हालात इदां दे सी, कोई किसे होर टीवी ने कीती तक जो सुनदे हो किसी रेडियो नूं कीती ना किसे करनी है। दूसरी चीज जदों असी जागरूक हो गए मुड़ के इहनां नूं बोलन दा मौका नहीं मिलेगा। दूसरी चीज जिहड़ी कपलियम की गल करती बिल्कुल 100% नहीं 101% रही है कि यह जान बुझ के कपलियम करवाया गया। मेरा सिर्फ घटता भाव यह ज्ञानी जैल सिंह ने सिर्फ अपनी कुर्सी को उदो जफा मारी रखिया, जे प्रवानी दे दिंदा तो सिख इतिहास उसका ना होंदा बकायदा तौर से बेज्ञानी जी ने उस टाइम से एक्शन लिया। एक रजिंदर सिंह नाम का जज सीगा हाई कोर्ट का, जिन्हें कहा जी मैं तो सवेरे जाऊंगा तो मैं जाके ऑर्डर करूंगा उत्थे आर्मी ले लाई जाए मी जेल। उसका रातों रात तबादला जो सी बकायदा तौर से चंडीगढ़ कर दिया। इस करके यह जानबुझ के कराया गया कतलेआम सीगा, तो कतलेआम कराने तो बाद अपनी माफी मंगने तैयार नहीं। कनेडा की सरकार ने कामागाटा मारू दे विच जिहड़ी बकायदा तौर से अपनी पार्लीमेंट च माफी मंगी भी साढ़े को गलती हुई है। बिल्कुल बिल्कुल जी, क्यों नहीं है मंगते माफी? इस करके ऐतकी जो सरकार बनती है तो सिखा नूं उत्थे अपनी आवाज बुलंद करनी चाहिए, कहना चाहिए वा पार्लीमेंट च भाई माफी मंगो ये तो ते नाले सारे परखे जाणगे किहड़े साढ़े हक च ने साढ़े खिलाफ। तुसीं एक मनमोहन सिंह शरीफ बंदा उहदे कोलों माफी मंगाती बाहर, क्यों नहीं पार्लीमेंट च गल कीती? चावला न्यूज़ नेटवर्क टोरंटो CNN टोरंटो।